بسم الله الرحمن الرحيم وبالحق أنزلناه وبالحق نزل وما أرسلناك إلا مبشرا أعوذ بالله من الشيطان الرجيم بسم الله الرحمن الرحيم الحمد لله رب العالمين والصلاة والسلام على أشرف الأنبياء والمرسلين وعلى آله الطيبين الطاهرين المعصومين لا سيما بقية الله في الأرضين روحي وأرواح العالمين أما بعد تمہارے سامنے انبیاء دی عصمت دے اوتے نقلی دلائل قرآنی آیات اور روایات پیش کر رہی ہاں کچھ آیات والی خدمت پہلے پیش کی تھی کہ خداوند متعال نے انبیاء کو معصوم قرار دیتے اور انہوں دے بارے قرآنی آیات پیش کی تھی کہ جس دے وچ اللہ تعالیٰ علم غیب عطا ہر رسول نو اس وقت عطا کریں دے کہ ان دی رسالت تے راضی ہے جب راضی ہے واضح ہے کہ وہ ایویں راضی نہیں بلکہ معصوم دے لحاظ نال اور خداوند متعال نے انہوں متاع محض پاتے کہ خدا نے انہوں دی اطاعت کو اپنی اطاعت قرار دیتے اور اس دے وچ لازمہ اے آندا ہے کہ اگر انبیاء معصوم نہ ہون اور انہوں دی اطاعت دی حالت اے لازم آوے کہ ممکن ہے کہ انہوں دی اطاعت خدا دی اطاعت نہ ہوئے تو اس دے وچ نقض غرض لازم آندی ہے کہ خداوند متعال نے اپنے ایسے انساناں نوں معمور کیتے کہ جنہاں دی اطاعت خدا دی اطاعت شمار نہیں ہوندی جڑے معمور خدا وند متعال مطلقاً وہ انبیاء اگر نہیں تو انہوں دی عصمت نہیں واضح ہے کہ تناقض جزی جڑا ہے نا وہ کلام خداوند وچ لازم آسی کہ خداوند متعال نے بیان فرمایا کہ انہوں دی اطاعت کرو جبکہ انہوں دی اطاعت لازم نہیں لہذا عصمت انبیاء قرآن اور قرآنی تعلیمات دی روشنی عصمت انبیاء دوتے ہور بھی آیات موجود ہیں کہ جس تو ثابت ہوندا ہے کہ خداوند متعال نے انہاں دی اطاعت کو اپنی اطاعت قرار دیتے اور انہاں دی اطاعت واجب ہے اور اے معصوم ہیں اگر معصوم نہ ہوندے تو انہاں دی اطاعت دا حکم خداوند متعال نہ دیندا تہاڈے سامنے سورہ کہف آیت نمبر 28 دے وچ ایک اطاعت دے بارے ہے کہ اگر کوئی پیغمبر دا قلب غافل ہوئے اللہ دے ذکر تو ایسے دی اطاعت نہ کرو ایسا پیغمبر ہی نہیں ہو سکتا یعنی گویا کہ خداوند متعال نے غافل جڑا خداوند متعال دے ذکر تو غافل ہے اور نبی کیویں ہو سکدے معصوم کیویں ہو سکدے خداوند متعال نے نفی کیتی ہے ایسے لوگاں دی کہ جڑے جنہاں دے قلوب جڑے ہیں خدا دے ذکر تو خالی ہیں غافل ہیں لہذا نہ تنہا اوہن بلکہ جڑے دل گناہگار ہیں انہاں دے بارے بھی سورہ انسان آیت نمبر 24 دے وچ خداوند متعال نے فرمائے فاصبر لحکم ربک خداوند متعال فرمائے کہ صبر کر اپنے پروردگار دے حکم دی ولا تطع منہم آثما او کفورا اور اطاعت نہ کر اس انسان دی جڑا گناہگار ہے اور کافر ہے کافر اور گناہگار دی اطاعت بھی انسان تے واجب نہیں یعنی اطاعت کفار اطاعت منافقین اور جھوٹے لوگوں دی اطاعت تو اللہ نے نہیں کیتی ہے منع کیتے کہ ایسے لوگوں دی اطاعت نہ کیتی ونجے لہذا خداوند متعال نے جب ایسے لوگوں کو کہے جڑے جھوٹے ہیں منافق ہیں کافر ہیں گناہگار ہیں جنہاں دا دل خدا دی ذکر تو غافل ہے ایسے لوگ جڑے نا او واضح کہ معصوم نہیں تو اگر ایسے چیزاں نہ ہوں تو معصوم ہیں یعنی اس دی غرض اے کہ خداوند متعال نے انہاں لوگوں دی اطاعت تو منع کیتے کہ جنہاں دے قلوب اللہ دے ذکر تو خالی ہیں غافل ہیں یا گناہگار ہیں کافر ہیں جب ایسے لوگ ہیں تو واضح ہے کہ انبیاء معصوم ہیں اور او انہاں لوگوں دی اطاعت انہاں دے اوتے واجب ہے کہ جڑے معصوم ہیں او انہاں لوگوں دی اطاعت واجب نہیں کہ جڑے لوگ گناہگار ہیں یا جنہاں دے دل ذکر الہی تو خالی ہیں یا او کافر یا گناہگار ہیں لہذا انہاں دے بارے ہور بھی آیات خداوند متعال نے بیان کیتے اسا اسے مقدار تک جڑا نا اطاعت پروردگار دے اوتے اس وقت دعوت انسان کو نہیں دیتی ویندی جب تک خداوند متعال انہاں دی عصمت دی ضمانت نہ دے جبکہ خدا نے ضمانت دیتی ہے کہ معصوم ہیں اور کسی قسم کا شرک اور گناہ نہیں کر دے اور اطاعت نہیں منع یعنی انسان کو انسان دی اطاعت تو منع کیتا گیا لیکن انہاں انساناں دی اطاعت دا حکم دیتا گیا کہ جڑے خداوند متعال دے مطیع محض ہیں
ਜਿਹੜੇ ਖੁਦਾ ਦੀ ਇਤਾਤ ਦੇ ਉੱਤੇ ਹਨ, ਜਿਹੜੇ ਅੰਬੀਆ ਗੁਨਾਹ ਤੋਂ ਬਚੇ ਹੋਏ ਹਨ, ਜਿਹੜੇ ਕਮਾਲ ਤੱਕ ਪਹੁੰਚੇ ਹੋਏ ਹਨ, ਹਿਦਾਇਤ ਹੈ ਉਹਨਾਂ ਦੇ ਵਾਸਤੇ। ਇਤਾਤ ਅਤੇ ਹੱਕ ਮੁਤਲਕ ਇਸਮਤ ਦੇ ਨਾਲ ਆਉਂਦੀ ਹੈ, ਯਾਨੀ ਮੁਤਲਕ ਉਹਨਾਂ ਦੀ ਇਤਾਤ ਇਸਮਤ ਦੀ ਵਜ੍ਹਾ ਤੋਂ ਹੈ, ਵਰਨਾ ਆਮ ਇਨਸਾਨ ਦੀ ਇਤਾਤ ਤਾਂ ਖੁਦਾ ਨੇ ਨਹੀਂ ਦਿੱਤੀ। ਲਿਹਾਜ਼ਾ ਖੁਦਾਵੰਦ ਮੁਤਾਲ ਨੇ ਬਹੁਤ ਸਾਰੇ ਇਨਸਾਨ ਕੋ ਦਸਤੂਰ ਦਿੱਤੇ ਔਰ ਹੁਕਮ ਦਿੱਤੇ ਕਿ ਮੁਤਲਕ ਅੰਬੀਆ ਦੀ ਪੈਰਵੀ ਕਰਨਾ ਇਵੇਂ ਸਮਝੋ ਜਿਵੇਂ ਖੁਦਾ ਦੀ ਪੈਰਵੀ ਹੈ। ਜਿਵੇਂ ਤੁਹਾਡੇ ਸਾਹਮਣੇ ਆਇਆ ਤੇ ਅਤਾ ਕੀਤੀ, ਵਮਾ ਤੇ ਰਸੂਲ ਫਕਦ ਅੱਲਾ ਅਤਾ ਅੱਲਾ, ਜਿਸ ਨੇ ਰਸੂਲ ਦੀ ਇਤਾਤ ਕੀਤੀ ਗੋਇਆ ਉਸਨੇ ਅੱਲਾਹ ਦੀ ਇਤਾਤ ਕੀ। ਅਤੀ ਉੱਲਾਹ ਵ ਅਤੀ ਓ ਰਸੂਲ, ਅੱਲਾਹ ਦੀ ਇਤਾਤ ਕਰੋ, ਅੱਲਾਹ ਦੇ ਰਸੂਲ ਦੀ ਇਤਾਤ ਕਰੋ। ਇਹ ਹੁਕਮ ਅੱਲਾਹ ਦਾ ਉਸ ਵਕਤ ਹੈ ਜਿਹੜੇ ਉਹ ਮਾਸੂਮ ਹਨ, ਉਹਨਾਂ ਦੀ ਇਸਮਤ ਦੀ ਜ਼ਮਾਨਤ ਖੁਦਾਵੰਦ ਨੇ ਮੁਤਾਲ ਨੇ ਦਿੱਤੀ ਹੈ। ਉਹ ਕਮਾਲ ਤੱਕ ਪਹੁੰਚੇ ਹੋਏ, ਅਗਰ ਖੁਦ ਕਮਾਲ ਤੱਕ ਨਾ ਪਹੁੰਚੇ ਹੋਵੇ, ਖੁਦ ਗੁਨਾਹਗਾਰ ਹੋਵੇ, ਗੁਨਾਹਗਾਰਾਂ ਦੀ ਤਾਂ ਖੁਦਾ ਨੇ ਨਫੀ ਕੀਤੀ ਕਿ ਗੁਨਾਹਗਾਰ ਦੀ ਇਤਾਤ ਨਾ ਕਰੋ। ਜਿਹੜੇ ਗਾਫਿਲ ਜ਼ਿਕਰ ਇਲਾਹੀ, ਉਹਨਾਂ ਦੀ ਤਾਂ ਖੁਦਾ ਨੇ ਨਫੀ ਕੀਤੀ ਕਿ ਐਸੇ ਲੋਕ ਦੀ ਇਤਾਤ ਨਾ ਕਰੋ। ਲਿਹਾਜ਼ਾ ਇੱਥੇ ਅਸਾਂ ਇਹਨਾਂ ਰਿਵਾਇਤ ਦਾ ਜ਼ਿਕਰ ਸ਼ੁਰੂ ਕਰਨੇ ਹਾਂ, ਚੂੰਕਿ ਆਯਾਤ ਇਤਨਾ ਹੀ ਕਾਫੀ ਹਨ। ਰਿਵਾਇਤ ਵਿੱਚ ਵੀ ਸਰਾਹਤ ਔਰ ਵਾਜ਼ੇ ਲਿਹਾਜ਼ ਨਾਲ ਅੰਬੀਆ ਦੀ ਇਸਮਤ ਦੀ ਤਾਕੀਦ ਦੇ ਉੱਤੇ ਰਿਵਾਇਤ ਐਨ ਮੋਤਬਰ ਰਿਵਾਇਤ ਹਨ। ਅਸੂਲ ਕਾਫੀ ਦੀ ਇੱਕ ਰਿਵਾਇਤ ਇਮਾਮ ਜਾਫਰ ਸਾਦਿਕ ਅਲੈਹ ਸਲਾਤੁ ਵਸਲਾਮ ਤੋਂ ਪੇਸ਼ ਕਰਨ ਦੀ ਸਾਦਤ ਹਾਸਿਲ ਕਰੇ ਕਿ ਜਿਹਦੇ ਵਿੱਚ ਇਮਾਮ ਅਲੈਹ ਸਲਾਮ ਫਰਮੈਨ ਕਿ ਵਾ ਇਨ ਰਸੂਲ ਅੱਲਾਹ ਕਾਨ ਮੁਸੱਦਦਨ ਮੁਵੱਫਕਨ ਮੁਅੱਯਦਨ ਬਿਰੂਹੁਲ ਕੁਦਸ ਲਾ ਯਜ਼ਿਲੁ ਵਲਾ ਯਖਤੀ ਫੀ ਸ਼ਾਇਅਨ ਮਿਮਾ ਯੁਵਸਵਿਸੁ ਬਿਹਿਲ ਖਲਕ। ਯਾਨੀ ਰਸੂਲ ਖੁਦਾ ਮਹੱਲੇ ਤਾਈਦ ਔਰ ਹਿਮਾਇਤ ਰੂਹੁਲ ਕੁਦਸ ਹਨ, ਔਰ ਕਿਸੇ ਵਕਤ ਵੀ ਉਹਨਾਂ ਕੋਲ ਲਗਜ਼ਿਸ਼ ਔਰ ਖਤਾ ਨਹੀਂ ਸਰਜ਼ਦ ਹੋਈ ਉਸ ਚੀਜ਼ ਦੇ ਬਾਰੇ ਕਿ ਜਿਹੜੀ ਚੀਜ਼ ਲੋਕਾਂ ਦੇ ਨਾਲ ਮਰਬੂਤ ਹੈ। ਯਾ ਰਸੂਲ ਅੱਲਾਹ, ਯਾ ਹਬੀਬ ਅੱਲਾਹ, ਯਾ ਨਬੀ ਅੱਲਾਹ, ਯਾ ਰਸੂਲ ਅੱਲਾਹ। ਇਸ ਰਿਵਾਇਤ ਤੋਂ ਇਲਾਵਾ ਹੋਰ ਵੀ ਰਿਵਾਇਤ ਹਨ, ਜਿਹਦੇ ਵਿੱਚ ਮਰਹੂਮ ਅਲਾਬਾ ਮਜਲਸੀ ਰਹਿਮਤੁੱਲਾ ਅਲੈਹ ਨੇ ਆਪਣੀ ਕਿਤਾਬ ਬਿਹਾਰ ਔਰ ਅਨਵਾਰ ਦੇ ਵਿੱਚ ਇਮਾਮ ਬਾਕਰ ਅਲੈਹ ਸਲਾਤੁ ਵਸਲਾਮ ਕੋਲੋਂ ਇਹ ਰਿਵਾਇਤ ਨਕਲ ਕੀਤੇ, ਜਿਹਦੇ ਵਿੱਚ ਇਸਮਤ ਅੰਬੀਆ ਦੇ ਉੱਤੇ ਬਹੁਤ ਬੜੀ ਦਲੀਲ ਹੈ ਕਿ ਜਿਸ ਦੇ ਬਾਰੇ ਇਮਾਮ ਮਾਸੂਮ ਫਰਮਾਉਂਦੇ ਨੇ, ਇਨਲ ਅੰਬੀਆ ਲਾ ਯੁਜ਼ਨਬੂਨਾ, ਅੰਬੀਆ ਗੁਨਾਹ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਲਿਅੰਨਹੁਮ ਮਾਸੂਮੂਨ, ਕਿਉਂਕਿ ਅੰਬੀਆ ਕਿਆ ਹਨ? ਮਾਸੂਮ ਹਨ। ਵਲਾ ਯੁਜ਼ਨਬੂਨਾ, ਨਾ ਉਹ ਗੁਨਾਹ ਕਰਦੇ ਨੇ, ਵਲਾ ਯਜ਼ੀਗੂਨਾ, ਔਰ ਨਾ ਉਹ ਮੁਨਹਰਫਿਨ, ਨਾ ਉਹ ਮੁਨਹਰਫਿਨ। ਵਲਾ ਯਰਤਕਿਬੂਨਾ ਜ਼ੰਬਨ ਸਗੀਰਨ ਵਲਾ ਕਬੀਰਾ, ਨਾ ਉਹ ਗੁਨਾਹ ਛੋਟਾ ਅੰਜਾਮ ਦਿੰਦੇ, ਨਾ ਉਹ ਵੱਡਾ ਗੁਨਾਹ ਅੰਜਾਮ ਦਿੰਦੇ। ਯਾਨੀ ਅੰਬੀਆ ਅਲੈਹਿਮੁਸਸਲਾਮ ਮਾਸੂਮ ਹਨ, ਨਾ ਉਹ ਛੋਟਾ ਗੁਨਾਹ ਅੰਜਾਮ ਦਿੰਦੇ, ਨਾ ਬੜਾ ਗੁਨਾਹ ਅੰਜਾਮ ਦਿੰਦੇ। ਯਾਨੀ ਕਿਸੇ ਕਿਸਮ ਦਾ ਗੁਨਾਹ ਛੋਟਾ ਵੀ ਹੋਵੇ ਤਾਂ ਠੀਕ ਹੈ, ਛੋਟਾ ਹੈ, ਲੇਕਿਨ ਅੰਬੀਆ ਦੀ ਨਜ਼ਰ ਦੇ ਵਿੱਚ ਉਹ ਛੋਟਾ ਨਹੀਂ, ਕਿਉਂਕਿ ਉਹਨਾਂ ਦਾ ਇੱਕ ਉਲਮਾਏ ਔਰ ਅਫਾਵੀ ਇਲਮ ਅਖਲਾਕ ਦੇ ਅਸਾਤੀਦ ਵੀ ਇਸ ਚੀਜ਼ ਦੀ ਤਰਫ ਅੰਬੀਆ ਦੀ ਤਰਫ ਦਿੱਕਤ ਕਰਦੇ ਹੋਏ ਇਸ ਜੁਮਲੇ ਦੀ ਤਰਫ। ਅਗਰ ਤੁਸੀਂ ਦੇਖੋ ਕਿ ਕਿਤਨਾ ਬੜਾ ਕੀਮਤੀ ਜੁਮਲਾ ਹੈ ਕਿ ਜਿਸ ਦੇ ਬਾਰੇ ਤਾਇਦ ਕੀਤੀ ਗਈ ਹੈ ਕਿ ਅੰਬੀਆ ਕਿਉਂ ਛੋਟਾ ਗੁਨਾਹ ਵੀ ਨਹੀਂ ਕਰਦਾ ਵੱਡਾ ਗੁਨਾਹ? ਇਸ ਵਾਸਤੇ ਕਿ ਖੁਦਾ ਅਕਬਰ ਹੈ, ਖਾਲਿਕ ਅਕਬਰ ਹੈ। ਇਹ ਗੁਨਾਹ ਖੁਦਾ ਦੇ ਨਜ਼ਦੀਕ ਸਗੀਰ ਜਿਹੜਾ ਹੈ, ਛੋਟਾ ਹੈ, ਇਹ ਕੋਈ ਛੋਟਾ ਨਾ ਸਮਝੋ, ਬਲਕਿ ਇਹ ਦੇਖੋ ਕਿ ਕਿਸ ਖਾਲਿਕ ਅਕਬਰ ਦੀ ਤੁਸੀਂ ਨਾ ਫਰਮਾਨੀ ਕਰ ਰਹੇ ਹੋ। ਲਿਹਾਜ਼ਾ ਉਹ ਗੁਨਾਹ ਨਹੀਂ ਕਰਦੇ, ਨਾ ਛੋਟਾ ਨਾ ਵੱਡਾ। ਲਿਹਾਜ਼ਾ ਇਹ ਦੋ ਆਯਾਤ, ਦੋ ਰਿਵਾਇਤ ਤੋਂ ਔਰ ਦੋ ਆਯਾਤ ਤੋਂ ਜਿਹੜਾ ਬਤੌਰ ਨਮੂਨਾ ਤੁਹਾਡੀ ਖਿਦਮਤ ਪੇਸ਼ ਕੀਤੇ ਸੀ, ਇਹਦੇ ਵਿੱਚ ਵਾਜ਼ੇ ਔਰ ਰੋਸ਼ਨ ਹੈ ਕਿ ਖੁਦਾਵੰਦ ਮੁਤਾਲ ਨੇ ਅੰਬੀਆ ਇਲਾਹੀ ਦੀ ਇਸਮਤ ਦੇ ਬਾਰੇ ਬਿਆਨ ਕੀਤੇ ਨੇ। ਔਰ ਵੀ ਰਿਵਾਇਤ ਮਨਾਬੇ ਦੇ ਵਿੱਚ ਬਹੁਤ ਜ਼ਿਆਦਾ ਹਨ ਕਿ ਜਿਸ ਦੀ ਤਰਫ ਤੁਸੀਂ ਰਜੂ ਕਰੋ, ਔਰ ਤੁਹਾਨੂੰ ਮਾਲੂਮ ਹੋਵੇ ਸੀ ਕਿ ਖੁਦਾਵੰਦ ਮੁਤਾਲ ਨੇ ਅੰਬੀਆ ਦੀ ਇਸਮਤ ਦਾ ਜ਼ਿੰਮਾ ਚਾਹਤੇ, ਔਰ ਅਕਲੀ ਦਲਾਇਲ ਨਾਲ ਵੀ ਇਸਮਤ ਸਾਬਤ ਔਰ ਵਾਜ਼ੇ ਹੈ, ਔਰ ਨਕਲੀ ਰਿਵਾਇਤ ਔਰ ਆਯਾਤ ਦੀ ਰੋਸ਼ਨੀ 'ਚ ਵੀ ਵਾਜ਼ੇ ਔਰ ਰੋਸ਼ਨ ਹੈ। ਕਿਸੇ ਕਿਸਮ ਦੀ ਕੋਈ ਕਿਸੇ ਢੱਕੀ ਛੁਪੀ ਗੱਲ ਨਹੀਂ ਕਿ ਅੰਬੀਆ ਔਲੀਆ ਅੰਬੀਆ ਅਲੈਹਿਮੁਸਸਲਾਮ ਜਿਹੜੇ ਹਨ ਉਹ ਖੁਦਾ ਦੀ ਤਰਫੋਂ ਮਾਸੂਮ ਬਣ ਕੇ ਆਏ ਹਨ ਲੋਕਾਂ ਨੂੰ ਕਮਾਲ ਤੱਕ ਪਹੁੰਚਾਉਣ ਵਾਸਤੇ, ਔਰ ਖੁਦਾ ਨੇ ਉਹਨਾਂ ਦੀ ਇਸਮਤ ਦੀ ਗਵਾਹੀ ਦਿੱਤੀ ਹੈ। ਔਰ ਇਮਾਮ ਬਾਕਰ ਅਲੈਹਿ ਸਲਾਤੁ ਵਸਲਾਮ ਔਰ ਇਮਾਮ ਜਾਫਰ ਸਾਦਿਕ ਅਲੈਹਿ ਸਲਾਤੁ ਵਸਲਾਮ ਦੀ ਇਹ ਦੋ ਰਿਵਾਇਤ ਤੁਹਾਡੇ ਸਾਹਮਣੇ ਜਿਹੜੇ ਪੇਸ਼ ਕੀਤੇ ਹਨ, ਇਹਦੇ ਵਿੱਚ ਗੁਨਾਹਾਂ ਤੋਂ ਬਚਣ, ਹੱਤਾ ਕਿ ਸਗੀਰਾ ਕਬੀਰਾ ਗੁਨਾਹ ਅੰਜਾਮ ਨਹੀਂ ਦਿੰਦੇ, ਉਹਨਾਂ ਦੀ ਦਲੀਲ ਵਾਜ਼ੇ ਔਰ ਰੋਸ਼ਨ ਹੈ। ਲਿਹਾਜ਼ਾ ਇਸ ਕਿਸਮ ਦੇ ਲਿਹਾਜ਼ ਨਾਲ ਕਿਸੇ ਕਿਸਮ ਦੀ ਕੋਈ ਸ਼ੱਕ ਓ ਸ਼ੁਬਾ ਦੀ ਬਹਿਸ ਨਹੀਂ। ਇੱਕ ਬਹਿਸ ਅਕਲੀ ਔਰ ਨਕਲੀ ਦਲਾਇਲ ਦੇ ਵਿੱਚ ਹੱਦ ਅਕਲ ਬਤੌਰ ਕਤੀ ਤੌਰ 'ਤੇ ਇਹ ਸਾਬਤ ਹੋਵੇਂਦਾ ਕਿ ਕਦਰ ਮੁਤਯਕਿਨ, ਯਾਨੀ ਯਕੀਨਨ ਜਿਹੜਾ ਕਦਰ ਮੁਤਯਕਿਨ ਅਦਿੱਲਾ ਔਰ ਦਲੀਲਾਂ ਹਨ, ਇਸ ਮਿਕਦਾਰ ਤੱਕ ਇਹ ਤਕਾਜ਼ਾ ਕਰੇ ਨੇ ਇਸ ਦਲੀਲ ਦਾ ਕਿ ਇਸ ਤੋਂ
ਵੱਧ ਬਿਆਨ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਕਿ ਕਾਫੀ ਉਹ ਸ਼ਾਫੀ ਬਿਆਨ ਹੈ ਕੁਰਾਨੀ ਆਯਾਤ ਦਾ ਔਰ ਅਕਲੀ ਅਲਾ ਆਯਾਤ ਦਾ ਔਰ ਰਿਵਾਇਤ ਦਾ ਕਿ ਜਿਸ ਨਾਲ ਸਾਬਿਤ ਹੋਵੇ ਦੇ ਕਿ ਮਾਸੂਮੀ ਅੰਬੀਆ ਕਹਿਣ ਮਾਸੂਮ ਹਨ ਔਰ ਉਹਨਾਂ ਦੀ ਇਸਮਤ ਦੇ ਬਾਰੇ ਕਿਸੇ ਕਿਸਮ ਦੀ ਕੋਈ ਦਲੀਲ ਜਿਹੜੀ ਹੈ ਇਸ ਤੋਂ ਬਾਲਾਤਰ ਮੁਹਕਮ ਔਰ ਮੁਤਕਨ ਮੌਜੂਦ ਨਹੀਂ। ਅਗਰ ਇਹ ਵੀ ਸਹੀ ਤਾਂ ਹੋਰ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਮੌਜੂਦ ਹੈ, ਤੁਸੀਂ ਮੁਰਾਜਾ ਕਰੋ, ਲੇਕਿਨ ਇੱਕ ਮੁਖਤਸਰ ਮੁਫੀਦ ਔਰ ਜਾਮੇ ਦਲੀਲਾਂ ਹਨ ਕਿ ਜਿਸ ਦੇ ਉੱਤੇ ਇਸਮਤ ਸਾਬਿਤ ਔਰ ਵਾਜ਼ਿਹ ਔਰ ਰੋਸ਼ਨ ਹੈ ਔਰ ਹੱਦ ਅਕਲ ਅੰਬੀਆ ਦੀ ਇਸਮਤ ਜਿਹੜੀ ਨਾ ਹੁਕਮ ਅਕਲ ਨਾਲ ਹੱਦ ਅਕਸਰ ਸਾਬਿਤ ਹੁੰਦੀ ਹੈ ਔਰ ਉਹਦਾ ਇਤਲਾਕ ਜਿਹੜਾ ਨਾ ਆਯਾਤ ਔਰ ਰਿਵਾਇਤ ਦੀ ਰੋਸ਼ਨੀ 'ਚ ਵੀ ਹੋਏ ਔਰ ਉਸ ਤੋਂ ਇਲਾਵਾ ਖੁਦ ਹਜ਼ਰਤ ਖੁਜ਼ੈਮਾ ਬਿਨ ਸਾਬਿਤ ਅੰਸਾਰੀ ਦਾ ਪੈਗੰਬਰ ਇਸਲਾਮ ਦੇ ਬਾਰੇ ਗਵਾਹੀ ਦੇਣਾ ਖੁਦ ਤੁਸੀਂ ਦੇਖ ਗਿਨੋ। ਹਜ਼ਰਤ ਖਲੀਫਾ ਅਵਲ ਹਜ਼ਰਤ ਅਬੂ ਬਕਰ ਨੇ, ਹਜ਼ਰਤ ਅਬੂ ਬਕਰ ਰਜ਼ੀ ਅੱਲਾਹ ਅਨਹੁ ਨੇ ਖੁਦ ਖਲੀਫਾ ਦੂਮ ਨੂੰ ਇਹ ਜਵਾਬ ਦਿੱਤੇ ਕਿ ਰਸੂਲ ਜਿਹੜਾ ਲਾ ਯੋਸੀਏ ਅੱਲਾਹ ਦੀ ਇਹ ਇਸਿਆਨ ਨਹੀਂ ਕਰਨ ਦਾ, ਮਾਸੀਅਤ ਨਹੀਂ ਕਰਨ ਦਾ, ਇਹ ਪਾਕੋ ਪਕੀਜ਼ਾ ਔਰ ਮਾਸੂਮ ਹੈ। ਯਾਨੀ ਉਸ ਜ਼ਮਾਨੇ ਦੇ ਲੋਕ ਵੀ ਜਾਣਦੇ ਹਨ, ਉਸ ਜ਼ਮਾਨੇ ਦੇ ਵਿੱਚ ਖਲੀਫਾ ਅਵਲ ਦੂਸਰੇ ਖਲੀਫੇ ਨੂੰ ਇਹ ਸਾਬਿਤ ਕਰਕੇ ਦੱਸਾ ਰਿਹਾ ਕਿ ਪੈਗੰਬਰ ਹੈ, ਮਾਸੂਮ ਹੈ ਔਰ ਹਜ਼ਰਤ ਖੁਜ਼ੈਮਾ ਬਿਨ ਸਾਬਿਤ ਅੰਸਾਰੀ ਵੀ ਇੱਕ ਪਹਿਲੇ ਦਰਸ ਵਿੱਚ ਸਾਬਿਤ ਹੋ ਚੁੱਕਿਆ ਕਿ ਉਹਨਾਂ ਦੇ ਨਾਲ ਕਿ ਇਹ ਪੈਗੰਬਰ ਦੀ ਗਵਾਹੀ ਵਾਸਤੇ ਆਦ ਕੀਤੇ ਨੇ ਔਰ ਬਾਜ਼ ਉਲਮਾ ਨੇ ਇਸ ਤੋਂ ਇਸਤਫਾਦਾ ਅਕਲੀ ਔਰ ਨਕਲੀ ਰਿਵਾਇਤ ਤੋਂ ਹੱਦ ਅਕਸਰ ਇਹ ਕੀਤੇ ਔਰ ਇਸ ਬਾਤ ਤੱਕ ਪਹੁੰਚੇ ਕਿ ਮੁਮਕਿਨ ਹੈ ਅਫਰਾਦ ਜਿਹੜੇ ਇਸਮਤ ਦਾ ਬਿਆਨ ਹੈ ਇਹ ਕਬਲ ਅਲ ਬੇਸਤ ਹੋਵੇ, ਬੇਸਤ ਤੋਂ ਬਾਅਦ ਦਾ ਜਿਹੜਾ ਨਾ ਅਦਿਲਾ ਜਿਹੜਾ ਨਾ ਅਕਲੀ ਕਾਬਿਲ ਇਕਨਾਹ ਔਰ ਕਨਾਤ ਨਹੀਂ, ਯਾਨੀ ਇਸਮਤ ਬੇਸਤ ਤੋਂ ਪਹਿਲੇ ਮੁਮਕਿਨ ਹੈ ਹੋਵੇ, ਬੇਸਤ ਤੋਂ ਬਾਅਦ ਨਾ ਹੋਵੇ। ਲੇਕਿਨ ਇਹਦਾ ਜਵਾਬ ਇਹ ਹੈ ਕਿ ਆਯਾਤ ਔਰ ਰਿਵਾਇਤ ਮੁਤਲਕ ਹਨ, ਕਿਸੇ ਕਿਸਮ ਦੀ ਹੱਦ ਬੰਦੀ ਨਹੀਂ ਕਿ ਪੈਗੰਬਰ ਜਿਹੜਾ ਹੈ ਉਹ ਇਸਮਤ ਹੁੰਦੀ ਬੇਸਤ ਅੰਬੀਆ ਤੋਂ ਪਹਿਲੇ ਇਸਮਤ ਦੀ ਜ਼ਮਾਨਾ ਦਿੱਤੀ ਗਈ ਹੈ। ਬੇਸਤ ਅੰਬੀਆ ਤਾਂ ਜ਼ਰੂਰਤ ਹੈ, ਜਿਸ ਵਕਤ ਉਹ ਅੰਬੀਆ ਕਲਾਮ ਇਲਾਹੀ ਔਰ ਪੈਗਾਮਾਤ ਇਲਾਹੀ ਲੋਕਾਂ ਤੱਕ ਪਹੁੰਚਾ ਰਹੇ ਹੂੰ ਵੇਲੇ ਬਾਅਦ ਬੇਸਤ ਅੰਬੀਆ ਤੋਂ ਬਾਅਦ ਤਾਂ ਹੱਦ ਤੋਂ ਜ਼ਿਆਦਾ ਲਾਜ਼ਮ ਹੈ, ਲਿਹਾਜ਼ਾ ਉਹਨਾਂ ਦੀ ਇਸਮਤ ਵਾਸਤੇ ਕੁਰਾਨੀ ਆਯਾਤ ਔਰ ਰਿਵਾਇਤ ਵਾਫਰ ਮਿਕਦਾਰ ਦੇ ਵਿੱਚ ਮੌਜੂਦ ਹਨ, ਜਿਸ ਤੋਂ ਸਾਬਿਤ ਹੁੰਦੇ ਕਿ ਇਹ ਅੰਬੀਆ ਨਾ ਇਹ ਕਿ ਫਕਤ ਇਸ ਰਿਵਾਇਤ ਤੋਂ ਸਾਬਿਤ ਕੀਤਾ ਵਜੇ ਕਿ ਇਹ ਜਿਹੜਾ ਨਾ ਬੇਸਤ ਤੋਂ ਪਹਿਲੇ ਦੀ ਇਹ ਤਜ਼ਮੀਨ ਹੈ ਔਰ ਜ਼ਮਾਨਾ ਅਤੇ ਉਸ ਤੋਂ ਬਾਅਦ ਦੀ ਨੇ। ਕਿਉਂ? ਇਸ ਵਾਸਤੇ ਜੋ ਇਹਨਾਂ ਦਾ ਲਹਨ ਇਹਨਾਂ ਦਾ ਅੰਦਾਜ਼ ਬਿਆਨ ਜਿਹੜਾ ਉਹ ਮੁਤਲਕ ਹੈ, ਉਸ ਦੇ ਵਿੱਚ ਅੰਬੀਆ ਦੀ ਬੇਸਤ ਤੋਂ ਪਹਿਲੇ ਕੋ ਵੀ ਸ਼ਾਮਿਲ ਹੈ, ਅੰਬੀਆ ਦੀ ਬੇਸਤ ਤੋਂ ਬਾਅਦ ਵੀ ਸ਼ਾਮਿਲ ਹੈ, ਉਹਨਾਂ ਦੇ ਬਚਪਨਾ ਉਹਨਾਂ ਦੀ ਜਵਾਨੀ ਉਹਨਾਂ ਦੀ ਆਖਿਰ ਉਮਰ ਤੱਕ ਦੀ ਤਜ਼ਮੀਨ ਔਰ ਜ਼ਮਾਨਤ ਔਰ ਜ਼ਮਾਨਤ ਹੈ ਕਿ ਅੰਬੀਆ ਜਿਹੜੇ ਨਾ ਕਿਸੇ ਕਿਸਮ ਦਾ ਗੁਨਾਹ ਸਗੀਰਾ ਔਰ ਕਬੀਰਾ ਨਹੀਂ ਕਰਦੇ। ਕਿੱਥੇ ਰਿਵਾਇਤ 'ਚ ਆਇਆ ਕਿ ਇਨ ਅੰਬੀਆ ਲਾ ਯਜ਼ਨਬੂ ਨਾ ਲੈ ਅੰਨਾ ਮਾਸੂਮੂਨ, ਅੰਬੀਆ ਜਿਹੜੇ ਨਾ ਕੋਈ ਗੁਨਾਹ ਨਹੀਂ ਕਰਦੇ ਕਿਉਂਕਿ ਮਾਸੂਮ ਹਨ। ਯਾਨੀ ਗੋਇਆ ਕਿ ਇਹਦੇ ਵਿੱਚ ਨਹੀਂ ਆਖਿਆ ਕਿ ਕਬਲ ਬੇਸਤ ਅੰਬੀਆ ਗੁਨਾਹ ਨਹੀਂ ਕਰਦੇ ਜਾਂ ਬਾਦਲ ਬੇਸਤ ਅੰਬੀਆ ਯਾਨੀ ਬੇਸਤ ਅੰਬੀਆ ਤੋਂ ਬਾਅਦ ਨਹੀਂ ਗੁਨਾਹ ਕਰਦੇ ਜਾਂ ਛੋਟੇ ਹੋਵੇ ਤਾਂ ਗੁਨਾਹ ਨਹੀਂ ਕਰਦੇ ਵੱਡੇ ਹੋਵੇ, ਨਹੀਂ ਮੁਤਲਕ ਹੈ ਰਿਵਾਇਤ ਹਨ ਔਰ ਮੁਤਲਕ ਆਯਾਤ ਹਨ। ਇਸ ਤੋਂ ਸਾਬਿਤ ਹੁੰਦੇ ਹੱਦ ਅਕਸਰ ਕਿ ਅੰਬੀਆ ਜਿਹੜੇ ਨਾ ਉਹ ਮਾਸੂਮ ਅਨਿਲ ਖਤਾ ਹਨ, ਅਮਦਨ ਵੀ ਸਾਹਵਨ ਤੋਂ ਵੀ ਔਰ ਬਚਪਨਾ ਜਵਾਨੀ ਤਮਾਮ ਉਮਰ ਬੇਸਤ ਅੰਬੀਆ ਤੋਂ ਪਹਿਲੇ ਵੀ ਅੰਬੀਆ ਦੇ ਬੇਸ ਮਬੂਸ ਹੋਣ ਤੋਂ ਪਹਿਲੇ ਵੀ ਉਹ ਮਾਸੂਮ ਹਨ ਔਰ ਬੇਸਤ ਤੋਂ ਬਾਅਦ ਵੀ ਉਹ ਮਾਸੂਮ ਹਨ। ਕਿਸੇ ਕਿਸਮ ਦੀ ਖਤਾ ਉਹਨਾਂ ਦੇ ਵਿੱਚ ਲਗਜ਼ਿਸ਼ ਔਰ ਖਤਾ ਦਾ ਹਜ਼ੂਰ ਨਹੀਂ ਔਰ ਨਾ ਹੀ ਉਹ ਖਤਾਕਾਰ ਹਨ, ਉਹਨਾਂ ਦੇ ਵਿੱਚ ਖਤਾ ਹੋ ਸੀ ਤਾਂ ਨਕਜ਼ ਗਰਜ਼ ਲਾਜ਼ਮ ਹੋ ਸੀ ਔਰ ਇਸ ਕਿਸਮ ਦੀ ਅਕਲੀ ਔਰ ਨਕਲੀ ਦਲੈਲ ਕੋ ਸਭ ਕੋ ਮਿਲਾ ਕੇ ਉਹਦਾ ਨਤੀਜਾ ਇਹ ਨਿਕਲਦਾ ਹੈ ਕਿ ਅੰਬੀਆ ਤਮਾਮ ਮਾਸੂਮ ਅਨਿਲ ਖਤਾ ਹਨ, ਕਬਲ ਅਜ਼ ਬੇਸਤ ਵੀ, ਬਾਦ ਅਲ ਬੇਸਤ ਵੀ, ਅਮਦਨ ਵੀ ਔਰ ਸਾਹਵਨ ਵੀ। ਨਾ ਸਾਹਵਨ ਗੁਨਾਹ ਕਰਦੇ ਨਾ ਅਮਦਨ ਗੁਨਾਹ ਕਰਦੇ, ਨਾ ਅੰਬੀਆ ਬੇਸਤ ਅੰਬੀਆ ਯਾਨੀ ਅੰਬੀਆ ਤੋਂ ਬੇਸਤ ਤੋਂ ਪਹਿਲੇ ਨਾ ਗੁਨਾਹ ਕਰਦੇ ਹਨ, ਨਾ ਬੇਸਤ ਤੋਂ ਬਾਅਦ ਉਹਨਾਂ ਕਿਸੇ ਕਿਸਮ ਦਾ ਗੁਨਾਹ ਕੀਤਾ ਹੈ। ਇਹ ਹੱਦ ਅਕਸਰ ਇਤਲਾ ਕੇ ਰਿਵਾਇਤ ਔਰ ਇਤਲਾ ਕੇ ਆਯਾਤ ਔਰ ਅਕਲੀ ਦਲੈਲ ਦੇ ਨਾਲ ਸਾਬਿਤ ਹੁੰਦੇ ਔਰ ਅਕਸਰ ਉਲਮਾ ਸ਼ੀਆ ਨੇ ਇਸ ਕੌਲ ਦੀ ਤਾਈਦ ਵਾਸਤੇ ਉਸ ਆਗਾਜ਼ ਰਿਸਾਲਤ ਤੁਲਾਤੇ ਅੱਜ ਤੱਕ ਇਸ ਦੇ ਬਾਰੇ ਕਾਫੀ ਤਾਇਦਾਦ ਔਰ ਕਾਫੀ ਨਕਲੀ ਰਿਵਾਇਤ ਵੀ ਬਿਆਨ ਕੀਤੇ ਨੇ ਔਰ ਆਯਾਤ ਦੇ ਨਾਲ ਇਸਤਦਲਾਲ ਵੀ ਕੀਤੇ ਨੇ ਕਿ ਹੱਦ ਅਕਸਰ ਅੰਬੀਆ ਦੀ ਇਸਮਤ ਦੇ ਮੁਤਕਿਦ ਹਨ ਔਰ ਇਹ ਬਾਹਸ ਜਿਹੜੀ ਹੈ ਮਬਾਇਸ ਨਬੂਤ ਔਰ ਇਮਾਮਤ ਦੋਹਾਂ ਦੇ ਵਿੱਚ ਜਿਹੜਾ ਨਾ ਇਹਨਾਂ ਦਾ ਸਿਲਸਿਲਾ ਚੱਲਦਾ ਹੈ ਕਿ ਅੰਬੀਆ ਹੋਵਣ ਜਾਂ ਅਮ ਮਾਸੂਮੀਨ ਹੋਵਣ, ਇਹ ਮਾਸੂਮ ਹਨ ਹੱਦ ਅਕਸਰ ਦੇ ਲਿਹਾਜ਼ ਨਾਲ, ਯਾਨੀ ਬਚਪਨਾ ਹੋਵੇ, ਜਵਾਨੀ ਹੋਵੇ, ਬੁਢਾਪਾ ਹੋਵੇ, ਬੇਸਤ ਅੰਬੀਆ ਔਰ ਇਮਾਮਤ ਤੋਂ ਪਹਿਲੇ ਦਾ ਦੌਰਾਨੀਆ ਹੋਵੇ ਜਾਂ ਇਮਾਮਤ ਔਰ ਬੇਸਤ ਤੋਂ ਬਾਅਦ ਦਾ ਦੌਰਾਨੀਆ ਹੋਵੇ, ਨਾ ਇਹ ਅਮਦਨ ਖਤਾ ਕਰੇ ਨੇ ਔਰ ਨਾ ਹੀ ਸਾਹਵਨ ਖਤਾ ਕਰੇ ਨੇ, ਬਲਕਿ ਕੁੱਲੀ ਤੌਰ 'ਤੇ ਮਾਸੂਮ ਹਨ। ਇਹਨਾਂ ਦਾ ਕੋਈ ਜ਼ਮਾਨਾ ਔਰ ਕੋਈ ਵਕਤ ਐਸਾ ਨਹੀਂ ਕਿ ਜਿਹਦੇ ਵਿੱਚ ਇਹਨਾਂ ਦੇ ਗੁਨਾਹ ਸਗੀਰ ਔਰ ਕਬੀਰ ਦੇ ਬਾਰੇ ਕੋਈ ਹੋਵੇ, ਕਿਉਂਕਿ ਰਿਵਾਇਤ ਵਾਲੇ ਸਾਹਮਣੇ ਇਮਾਮ ਬਾਕਰ ਅਸਲਾਮ ਤੋਂ ਜਿਹੜੀ ਬਿਹਾਰ ਅਨਵਾਰ ਅਲਾਮਾ ਮਜਲਸੀ ਰਹਿਮਤੁਲ ਅਲੈਹ ਨੇ ਨਕਲ ਕੀਤੇ ਕਿ ਲੇ ਅਨ ਅਲ ਅੰਬੀਆ ਲਾ ਯਜ਼ਨਬੂਨਾ,
انبیاء گناہ نہیں کرندے لانو معصوم ہوں، کیونکہ معصوم ہیں، امام دی روایت مطلق ہے، اور اس مطلق تو اے برداشت اور اے نتیجہ اخذ ہوندے تمام علماء شیعہ اس دے قائل ہیں کہ انبیاء اور امام معصومین معصوم عن الخطا ہیں، عمدن وی ساون وی، نہ عمدن گناہ کرے نہ ساون، نہ بیست تو پہلے نہ بیست تو بعد. انشاءاللہ آئندہ جڑے اشکالات اور اعتراضات ہیں انہاں دا اعتراضات بھی پیش کیتے ویسن اور انہاں دے جواب بھی تواری خدمات وچ عرض کیتا ویسی. والسلام علیکم ورحمۃ اللہ وبرکاتہ. اللہم صلی علی محمد و آل محمد وعجل فرجہم. الحمد للہ الذی علی فی توحدی ودنا فی تفردی وجل فی سلطانی وعظم فی ارضی.